प्रोग्राम है जुर्म अंजाम, मैं हूं तारिक हफीज। भत्ता माफिया तो आपने सुना होगा कि, लेकिन लाहौर शहर में पुलिस ही भत्ता वसूल करने लगी है। जिया बगा का ये बाजार है जहां पर मैं मौजूद हूं और ये चौक है जिसको समोसा चौक के नाम से जाना जाता है। इसके साथ ही बाजार शुरू हो जाता है, लेकिन होता यहां पर यह है कि पुलिस जायज काम करने के भी भत्ता लेती है और ना ही रिश्वत इसको कहेंगे ना कुछ और। जायज काम किया जाता है, किसी डिपार्टमेंट की जानिब से दुकानदारों को नहीं पूछा जाता, मुतलका महकमे की जानिब से नहीं पूछा जाता, लेकिन पुलिस जो है वो यहां पर आकर या तो हफ्ता वसूल करती है या फिर तीसरे चौथे दिन यहां पर आकर जो जिया बगा की पोस्ट है, जो चौकी है, वहां से लोग आते हैं और इनसे पैसे वसूल करके लेके जाते हैं। या वीडियो में भी देख सकते हैं कि किस तरीके से वो पैसे वसूल करते हैं। लोग मजीद क्या कहते हैं इनके बारे में, लोगों के पास और कौन कौन से हकायक हैं और किन हकायक से वो पर्दा उठाएंगे और क्या क्या इनके शफात करेंगे, ये उनसे जानते हैं। नाज़रीन, ये इलाका मुतासरीन है, इनकी यहाँ पर दुकानें हैं, यहाँ पर कारोबार करते हैं और कारोबार इसलिए करते हैं कि इनको कोई नफा हो, रोजी रोटी चल सके, दाल रोटी चल सके, बच्चों का पेट पाल सकें। लेकिन होता क्या है कि जो पुलिस मुहाफिज है, कि जिसका काम है पब्लिक सर्विस, जिसका काम है लोगों को तहफ़ फ्राहम करना, वो पुलिस यहाँ पर आती है, जिसका काम है भत्ता माफिया को जड़ से उखाड़ फेंकना, अमन अमान की फ़जा को बरकरार रखना, लेकिन वही जब आकर इनसे भत्ता वसूली करे, वही जब आकर इनके जायज़ नाजायज़ पर्चे करे और इनसे इन पर ज्यादती दर ज्यादती करे, तो फिर अफसोस तो होता है, फिर सवाल तो उठते हैं कि आखिर हुकूमत क्या कर रही है, फिर सवाल तो उठते हैं कि आखिर पुलिस का डिपार्टमेंट क्या कर रहा है। यहाँ पर ये मुतासरीन मौजूद हैं और ये जो वीडियो आप देख रहे हैं इस वक्त, वो भी इसी जगह पर इसी कैंप से जो है वो शूट हुई और आप देख सकते हैं उसमें वाजह के किस तरीके से बार्गेनिंग की जा रही है पुलिस की जानिब से। और पुलिस का एक सिपाही, पुलिस का एक कांस्टेबल जो है वो आकर यहाँ से भत्ता वसूली करता है, कभी SI, कभी ASI और कभी कोई ना कोई कारिंदा जो है आकर यहाँ पर भत्ता वसूली करता है। सर, आप यहाँ पर क्या काम करते हैं? सर, ये हमारी बिल्डिंग मटेरियल की दुकान है। अच्छा, बिल्डिंग मटेरियल है जी। तो कितने अरसे से दुकान है? सर, ये तकरीबन 25 साल हो गए। 25 साल जी। तो ये 25 सालों में कितने अरसे से ये काम चल रहा है? सर, ये तकरीबन हर मंथ के मंथ आते हैं, हर 30 दिन बाद आते हैं हमारे पास। हर 30 दिन बाद कितना लेके जाते? 3000। अभी इस दफा उन्होंने कहा जी हमें 3000 नहीं, हमें 5000 लेना एक दुकान से। पुलिस ने कहा? जी, पुलिस ने कहा। किसने आपको कॉल? ये कॉल है अपना अबूजर यूसुफ है, थानेदार, इंचार्ज है चौकी, चौकी इंचार्ज है। और दूसरे नंबर पे सरफराज, ये भी उधर ही हैं, अपना ASI और अपना बाबर है। ये जो वीडियो में आपसे पैसे लेके गया है, ये सरफराज है। सरफराज है, ASI है। ASI है जी जी। ASI भी आता है, कभी कांस्टेबल भी आता है, या ASI और SI आता है? नहीं, ये अपना कभी मुंशी आता है और कभी ASI। मुंशी क्या? इंचार्ज खुद नहीं आते। मुंशी कौन? मुंशी है बाबर। बाबर। अच्छा, ये भी हो सकता है कि इंचार्ज मतलब ना कहता हो, कभी आपने उनसे कंप्लेन की? नहीं जी, इंचार्ज भी जो डायरेक्टली अगर उसके पास जाते हैं, वो कहता है जी मैंने ये काम नहीं करने देना आपको, अगर आपने मंथ नहीं देना। ये बिल्डिंग मटेरियल स्टोर है आपका, तो मतलब नाजायज तो नहीं? जी, वीडियो में आप देख रहे हैं किस तरह जो आए हैं, सरकारी गाड़ी में रूटर चल रहा है और वो पैसे लेके गया। ये यूनिफॉर्म में भी? हाँ, यूनिफॉर्म में मुकम्मल, पूरी गाड़ी साथ आई है। कोई डर नहीं इनको कि आप लोग जो लोग जाके कंप्लेन कर देंगे? कंप्लेन का कहते हैं, वो कहते हैं आपसे जो होता है वो कर लें। ये धमकी देते हैं जी। पुलिस की इतनी हठधर्मी है? जी बिल्कुल। तो ये सिर्फ आपसे लेके जाते हैं, पूरे बाजार से? नहीं, पूरे बाजार से लेके जाते हैं। पूरे बाजार से फिक्स है 3000? हाँ, फिक्स है। इस दफा उन्होंने कहा जी ये इंचार्ज चेंज हुआ, इसने कहा जी मैंने 5000 लेना। अच्छा, पहला इंचार्ज भी लेता? हाँ, पहला भी लेता, जो आता वही लेता, उनको पता है यहाँ से हमें जो भत्ता मिलता है वो फिर मुंशी को भेजता है या किसी मुलाजिम को भेजता है, वो आते हैं। इसका मतलब जो यहाँ से जाता है वो बता के जाता है कि यहाँ से इतना लेना? जी जी बिल्कुल। अगर जो दुकानदार नहीं पहुँचता उसको कॉल करते हैं या मुलाजिम भेज देते हैं जी, उसको उठा के ले जाते हैं, ये जो है करते हैं वो हर महीने। जुल्म के खिलाफ आपने पहले आवाज नहीं उठाई? डर नहीं उठाई, फर्स्ट टाइम उठाई है सर। आप भी सर यहीं पे रहते हैं? जी। कितना अरसे से रह रहे हैं आप? इंचार्ज बदले, किसी ने आके इसलाह की कोशिश नहीं की? नहीं जी, जेड़ा जांदा उन्हें झाड़ के पीछे सड़ देंदे ने, गल किने करनी? ਤੁਹਾਡੇ ਜੋ ਕੁਝ ਕੰਮ ਬਣਿਆ ਤੇ ਸਾਡੇ ਬਜ਼ੁਰਗ ਗਏ ਨੇ ਸਾਰੇ, ਤੇ ਉਹਨਾਂ ਨੂੰ ਝਾੜ ਕੇ ਨਾ ਗਾਲ ਮੰਦਾ ਕਰਕੇ ਪਿੱਛਾ ਖਲਾਤਾ। ਜੀ ਬੱਗਾ ਦੇ ਮੌਜ਼ਜ਼ੀਨ ਗਏ ਨੇ? ਹਾਂਜੀ ਬਿਲਕੁਲ। ਤੇ ਉਹਨਾਂ ਨੇ ਕੀ ਕਿਹਾ? ਉਹਨਾਂ ਕਹੀ ਦਫਾ ਹੋ ਜਾਓ, ਪਰਾਂ ਹੋ ਜਾਓ, ਇਸ ਤਰ੍ਹਾਂ ਉਹਨਾਂ ਨੂੰ ਗਾਲਾ ਮੰਦਾ ਕੀਤਾ ਹੈ। ਬਜ਼ੁਰਗਾਂ ਨੂੰ ਕਿਹਨੇ ਕਿਹਾ ਸੀ ਇੰਚਾਰਜ? ਇਹ ਚੌਕੀ ਇੰਚਾਰਜ। ਕੀ ਨਾਮ ਸੀ? ਅਬੂਜ਼ਰ ਅਮਜਦ ਸਾਹਿਬ। ਅਬੂਜ਼ਰ ਅਮਜਦ, ਉਹ ਹੁਣ ਫਿਰ ਦੁਬਾਰਾ ਇੱਥੇ? ਹਾਂਜੀ ਇੱਥੇ ਹੀ। ਇਹ ਕਿੰਨੀ ਦੇਰ ਪਹਿਲੇ ਦਾ ਵਾਕਿਆ ਕਿ ਤੁਸੀਂ ਉੱਥੇ ਗਏ? ਤਕਰੀਬਨ ਹੋ ਗਏ ਨੇ 5-4 ਦਿਨ। ਪੰਜ ਚਾਰ ਦਿਨ ਤੁਸੀਂ ਵੀ ਗਏ ਸੀ ਸਰ? ਨਹੀਂ।
ਤੁਸੀਂ ਵੈਸੇ ਇੱਥੇ ਹਾਂ ਨਹੀਂ ਦੁਕਾਨ ਹੈ ਆਪਣੀ ਵੀ ਇੱਥੇ ਰੋਡ ਤੇ ਹੁੰਦਾ ਇੱਥੇ ਬਸ ਇਸੇ ਤਰ੍ਹਾਂ ਹੀ ਉਹ ਕੋਈ ਇਧਰੋਂ ਆ ਗਿਆ ਕੋਈ ਇਧਰੋਂ ਆ ਗਿਆ ਦੁਕਾਨਾਂ ਡਰ ਦੇ ਬੰਦ ਕਰਕੇ ਬੈਠੇ ਹਾਂ ਜੀ ਇੱਥੇ ਪੁਲਿਸ ਤੋਂ ਡਰ ਕੇ ਹਾਂ ਪੁਲਿਸ ਤੋਂ ਡਰਦੇ ਵੀ ਆਉਣਗੇ ਖਰਚਾ ਮੰਗਣਗੇ ਤੇ ਕਿੱਥੋਂ ਦਈਏ ਅਸੀਂ ਗਰੀਬ ਆਦਮੀ ਆ ਆਪਣੀ ਰੋਜ਼ੀ ਰੋਟੀ ਦਾ ਬਹਾਨਾ ਲਾਇਆ ਨਹੀਂ ਅਗਰ ਤੁਸੀਂ ਇਨਕਾਰ ਤੇ ਮੋਟਰਸਾਈਕਲ ਨਹੀਂ ਕੱਢਦੇ ਬਾਹਰ ਰੋਡ ਤੇ ਮੋਟਰਸਾਈਕਲ ਲਿਆਉਣੇ ਆ ਤਾਂ ਉਹ ਕਾਗਜ਼ ਕੋਲ ਨਹੀਂ ਹੁੰਦੇ ਉਹ ਘਰ ਰੱਖੇ ਹੁੰਦੇ ਨੇ ਇੱਥੇ ਆਉਣਾ ਹੁੰਦਾ ਉਹ ਜੀ ਕਾਗਜ਼ ਲਿਆਓ ਪਹਿਲੇ ਜੇ ਕਾਗਜ਼ ਨਹੀਂ ਹੁੰਦੇ ਤਾਂ ਉਹ ਗੱਡੀ ਉੱਥੇ ਲੈ ਜਾਂਦੇ ਨੇ 200 ਜਾਂ 400 ਰੁਪਇਆ ਦੇਣਾ ਪੈਂਦਾ ਮਤਲਬ ਮੋਟਰਸਾਈਕਲ ਫੜ ਕੇ ਉਸ ਤੋਂ ਬਾਅਦ ਪੈਸੇ ਲੈ ਕੇ ਛੱਡ ਪੈਸੇ ਲੈ ਕੇ ਹਾਂਜੀ ਫਿਰ ਪੈਸੇ ਹੀ ਲੈਣੇ ਉਹਨਾਂ ਨੇ ਕਹਿਣਾ ਦਿਓ 200 ਰੁਪਇਆ ਫਿਰ ਕਾਗਜ਼ ਕੁਗਜ਼ ਵੀ ਵੇਖ ਕੇ ਤੇ ਫਿਰ ਜਦੋਂ ਲੈ ਹੀ ਗਿਆ ਤੇ ਫਿਰ ਉਹਨਾਂ ਨੇ ਪੈਸੇ ਤੋਂ ਬਗੈਰ ਤਾਂ ਨਹੀਂ ਛੱਡਦਾ ਤੁਸੀਂ ਕਹਿੰਦੇ ਕਿ ਡਰ ਦੇ ਮਾਰੇ ਦੁਕਾਨਾਂ ਨਹੀਂ ਖੋਲਦੇ ਅਗਰ ਤੁਸੀਂ ਨਹੀਂ ਦਿੰਦੇ ਭੱਤਾ ਜਾਂ ਤੁਸੀਂ ਪੈਸੇ ਨਹੀਂ ਦਿੰਦੇ ਫਿਰ ਕੀ ਕਰਦੇ ਨੇ ਫਿਰ ਕੁਛ ਵੀ ਨਹੀਂ ਦੁਕਾਨ ਦੁਕਾਨ ਵੇਖ ਕੇ ਚਲੇ ਜਾਂਦੇ ਨੇ ਫਿਰ ਹੋਰ ਕੀ ਕਰਨਾ ਅਗਰ ਦੁਕਾਨ ਤੁਸੀਂ ਖੋਲਦੇ ਰਹੋ ਤੇ ਭੱਤਾ ਨਾ ਦਿਓ ਹਾਂਜੀ ਫਿਰ ਜ਼ਾਹਿਰ ਹੈ ਕਿ ਸਾਡੇ ਨਾਲ ਉਹ ਜ਼ਿਆਦਾ ਕਰਨ ਤੁਸੀਂ ਵੀ ਇੱਥੇ ਹਾਂਜੀ ਮੈਂ ਇੱਥੇ ਰਹਿੰਦਾ ਕੀ ਕੰਮ ਕਰਦੇ ਮੋਟਰਸਾਈਕਲ ਮਕੈਨਿਕ ਸਾਈਕਲ ਮਕੈਨਿਕ ਹਾਂਜੀ ਕੀ ਕਰਦੇ ਨੇ ਤੁਹਾਡੇ ਨਾਲ ਵੀ ਕੋਈ ਤੁਸੀਂ ਵੀ ਜਾਇਜ਼ ਕੰਮ ਕਰ ਰਹੇ ਹੋ ਮਿਹਨਤ ਮਜ਼ਦੂਰੀ ਕਰ ਰਹੇ ਹੋ ਜੀ ਹਾਂ ਮੈਂ ਬਾਈਕ ਲੈ ਕੇ ਇੱਧਰ ਆਇਆ ਜਦ ਚੈੱਕ ਕਰਨ ਕੇ ਲਈ ਬਾਹਰ ਨਿਕਲਦੇ ਹਾਂ ਨਾ ਤਾਂ ਉੱਧਰ ਸੇ ਪਕੜ ਕੇ ਲੈ ਕੇ ਚੌਕੀ ਮੇ ਚਲੇ ਗਏ ਤਾਂ ਬਾਅਦ ਮੈਂ ਕਾਪੀ ਲੈ ਕੇ ਵੀ ਗਿਆ ਤਾਂ ਉਹਨਾਂ ਨੇ ਕਿਹਾ ਜੀ ਇਹ ਪਰਚੀ ਕੱਟ ਗਈ ਆਪ ਗਈ ਤਾਂ ਵਹਾਂ ਸੇ ਲੈ ਲੇ ਰਾਇਵਣ ਜਾਣਾ ਪੜੇਗਾ ਆਪਕੋ ਡੀ ਐੱਸ ਪੀ ਕੇ ਸਾਹ ਅੱਛਾ ਤਾਂ ਉੱਧਰ ਜਾ ਕੇ ਉਹ ਸਟੈਂਪ ਲਗਵਾ ਕੇ ਫਿਰ ਲਾਏ ਤਾਂ ਫਿਰ ਬਾਈਕ ਮਿਲੇਗੀ ਇਹ ਆਪਣੀ ਬਾਈਕ ਕਿਉਂ ਪਕੜੀ ਕਾਪੀ ਕਾਗਜ਼ ਨਹੀਂ ਹੈ ਨਹੀਂ ਮਤਲਬ ਦੁਕਾਨ 'ਤੇ ਆ ਕੇ ਭੱਤਾ ਵਸੂਲੀ ਵੀ ਕਰਤੇ ਹੈ ਇਹ ਤਾਂ ਚਲੇ ਕਾਗਜ਼ਾਤ ਕੀ ਚੈਕਿੰਗ ਕਰ ਰਹੇ ਹੈ ਜਾਂ ਕੁਛ ਵੀ ਕਰ ਰਹੇ ਹੈ ਇਹ ਜਾਣ ਬੁੱਝ ਕੇ ਐਸਾ ਕਰਤੇ ਤੰਗ ਕਰਤੇ ਜਾਣ ਬੁੱਝ ਕੇ ਭੱਤਾ ਵਗੈਰਾ ਵੀ ਲੈਤੇ ਹੈ ਬਿਲਕੁਲ ਕਿੰਨਾ ਲੈ ਕੇ ਮੇਰੇ ਪਾਸ ਤਾਂ ਤਕਰੀਬਨ ਦੋ ਵਾਰ ਕਿੰਨਾ ਦੋ ਹਜ਼ਾਰ ਮਤਲਬ 4,000 ਆਪ 2 ਮਹੀਨੇ ਮੇਂ ਜੀ ਹਾਂ ਲੇਕਿਨ ਨਾ ਹੁਣ ਤੋਂ ਬਾਅਦ ਔਕਾਤ ਕਿਸੇ ਵਕਤ ਵੀ ਮੋਟਰਸਾਈਕਲ ਲੈ ਕੇ ਆਈਏ ਪਰੇਸ਼ਾਨੀ ਸਿਰਫ ਸਾਨੂੰ ਤੇ ਹੋਈ ਪਰੇਸ਼ਾਨੀ ਨਿਕਲਣ ਲੱਗਿਆ ਵੀ ਪਰੇਸ਼ਾਨੀ ਸਰ ਤੁਸੀਂ ਵੀ ਇੱਥੇ ਰਹਿੰਦੇ ਕਿੰਨਾ ਅਰਸਾ ਹੋ ਗਿਆ ਸਰ ਸਾਨੂੰ ਤਕਰੀਬਨ 24-25 ਸਾਲ ਹੋ ਗਏ ਨੇ ਇਸ ਜਗ੍ਹਾ 'ਤੇ ਕਾਰੋਬਾਰ ਕਰਦੇ ਹਾਂ ਕੀ ਵਾਕਿਆ ਮਤਲਬ ਕਿਉਂ ਪੁਲਿਸ ਇਸ ਤਰ੍ਹਾਂ ਕਿਉਂ ਕਰ ਰਹੀ ਹੈ ਵਾਕਿਆ ਸਰ ਇਸ ਤਰ੍ਹਾਂ ਹੈ ਕਿ ਇਹ ਤਕਰੀਬਨ ਨਾ ਪਹਿਲੇ ਇਤਨਾ ਪੁਰਾਣਾ ਨਹੀਂ ਸੀ ਹੈ ਹੁਣ ਤਕਰੀਬਨ ਕੋਈ 1-2 ਮਹੀਨੇ ਤੋਂ ਜਾਂ ਕੋਈ 15-20 ਦਿਨਾਂ ਤੋਂ ਜ਼ਿਆਦਾ ਹੋ ਗਿਆ ਇਸ ਤੋਂ ਪਹਿਲਾਂ ਨਹੀਂ ਸੀ ਹੈ ਸਾਡੇ ਕੋਲ ਚੌਕ ਵੀ ਹੈ ਇੱਥੇ ਕੋਲ ਸਾਡੇ ਮੇਨ ਰਸਤਾ ਜੀ ਹੈ ਬੱਗੇ ਦਾ ਇੱਥੋਂ ਕੋਈ ਵੀ ਆਪਣੀ ਪੈਲੀਆਂ 'ਚ ਜਾਂ ਜ਼ਮੀਨਾਂ 'ਚ ਜਾਂ ਕੋਈ ਬਾਹਰ ਘਰੋਂ ਨਿਕਲਦਾ ਕੋਈ ਛੋਟਾ ਮੋਟਾ ਕੰਮ ਵਾਸਤੇ ਉਹਨੂੰ ਜਿਹੜਾ ਮਰਜ਼ੀ ਪੁਲਿਸ ਵਾਲਾ ਰੋਕ ਲੈਂਦਾ ਉਹ ਜੀ ਥਾਣੇ ਚਲੇ ਚੌਕੀ ਚਲੇ ਵਹਾਂ ਪਰ ਫਿਰ ਜਾਤੇ ਹੈ ਤਾਂ ਫਿਰ ਅਗਰ ਕੋਈ ਪੈਸੇ ਦੇਤਾ 100-200 ਰੁਪਇਆ ਉਹਨੇ ਦੇ ਦਿੱਤਾ ਤਾਂ ਉਹ ਉਹਦੇ ਵਾਪਸ ਫਾਰਿਗ ਕਰ ਦਿੱਤੇ ਉਹਨੇ ਔਰ ਅਗਰ ਕੋਈ ਪੈਸੇ ਨਹੀਂ ਦੇਤਾ ਤਾਂ ਉਹਨੇ ਫਿਰ ਉਹ ਬਾਈਕ ਭਿਜਵਾ ਦਿੱਤੇ ਹੈ ਰਾਇਡ ਉੱਧਰ ਸੇ ਮੋਹਰ ਲਗਵਾ ਕੇ ਲਾਣੀ ਹੈ ਫਿਰ ਉਹ ਸਪੁਰਦਾਰੀ ਲੈਣੀ ਪੜਦੀ ਹੈ ਮਤਲਬ ਇਹ ਹੈ ਕਿ ਆਪ ਉਹ ਜਾਣ ਬੁੱਝ ਕੇ ਤੰਗ ਕਰਤੇ ਹੈ ਹਾਂ ਇਹ ਤੰਗ ਬਾਜ਼ਾਰ ਮੇਂ ਵੀ ਆਤੇ ਪਤਾ ਮੁਝੇ ਮੇਰੇ ਪਾਸ ਉਸ ਦਿਨ ਵੀ ਆਏ ਹੈ ਇਸ ਦਿਨ ਮਤਲਬ ਪਹਿਲੇ ਵੀ ਮੈਨੇ ਇੱਕ ਦਫ਼ਾ ਇਹਨੇ ਪੈਸੇ ਦੀਏ 1500 ਰੁਪਇਆ ਕਹਿਣੇ ਲੱਗੇ ਜੀ ਹਮਨੇ ਖਾਣਾ ਖਾਣਾ ਮੈਨੇ ਕਿਹਾ ਚਲੇ ਠੀਕ ਹੈ ਦੇ ਮੈਨੇ 1500 ਰੁਪਇਆ ਦੇ ਦਿਆ ਮੈਨੇ ਕਿਹਾ ਚਲੋ 1500 ਰੁਪਏ ਕਾ ਖਾਣਾ ਖਾਣਾ ਹੈ ਇਹ ਆਪਕੋ ਪੁਲਿਸ ਵਾਲੇ ਨੇ ਕਹਾ ਫਿਰ ਉਸਕੇ ਬਾਅਦ ਫਿਰ ਇੱਕ ਦਫ਼ਾ ਇਹਨਾਂ ਨੇ ਕਿਹਾ ਜੀ ਗਾੜੀ ਮੇਂ ਡੀਜ਼ਲ ਨਹੀਂ ਹੈ ਡੀਜ਼ਲ ਡਲਵਾਨਾ 1500 ਆਪਣਾ 1000 ਰੁਪਏ ਕਾ ਇਹ ਨਜ਼ਦੀਕ ਦੁਕਾਨ ਹੈ ਇਸ ਸੇ ਮੈਨੇ ਡਲਵਾ ਕੇ ਦਿਆ ਡੀਜ਼ਲ ਉਹਨੇ ਆਪਨੇ ਕਹਾ ਨਹੀਂ ਕਿ ਗਵਰਨਮੈਂਟ ਦਿੱਤੀ ਆਪਕੋ ਡੀਜ਼ਲ ਹਕੂਮਤ ਦਿੱਤੀ ਬਸ ਕਿਆ ਕਰੇ ਉਹ ਆ ਜਾਤੇ ਬੈਠ ਜਾਤੇ ਫਿਰ ਉਹਨੇ ਦੇਣਾ ਪੜਤਾ ਮਜਬੂਰੀ ਹੋਤੀ ਹੈ ਔਰ ਫਿਰ ਇਹ 29 ਕੀ ਜੋ ਮੈਨੇ ਆਪਕੋ ਇਹ ਵੀਡੀਓ ਦੀ ਹੈ ਇਸ ਮੇਂ ਵੀ ਉਹ ਸਰਫਰਾਜ਼ ਜੀ ਐਸ ਆਈ ਉਹ ਆ ਗਿਆ ਜੀ ਕਹਿਣੇ ਲੱਗੇ ਹਮਾਰੇ ਪਾਸ ਪੈਸੇ ਨਹੀਂ ਹੈ ਮੈਂ ਪੈਸੇ ਦੇ ਡੀਜ਼ਲ ਡਲਵਾਉਣਾ ਮੈਨੇ ਉਹਨੇ ਕਿਹਾ ਵੀ ਮੈਨੇ ਕਿਹਾ ਯਾਰ ਮੇਰੇ ਪਾਸ ਨਹੀਂ ਹੈ ਕਾਮ ਕੁਛ ਠੰਡੇ ਮੱਠੇ ਹੈ ਇਸ ਲਈ ਮੇਰੇ ਪਾਸ ਇਤਨੀ ਅਮਾਊਂਟ ਨਹੀਂ ਹੈ ਮੈਂ ਆਪਕੋ ਦੂੰ 1500 ਰੁਪਏ ਹਾਂ ਇਹ ਜੋ ਮੈਨੇ ਆਪਕੋ ਵੀਡੀਓ ਦੀ ਹੈ ਇਹ ਮਜਬੂਰ ਹੋ ਕਰ ਦੀ ਹੈ ਇਹ ਮੇਰੇ ਪਾਸ ਕੰਮ ਵਗੈਰਾ ਲੱਗੇ ਉਹ ਮੈਨੇ ਵੀ 29 ਕੀ ਸ਼ਾਮ ਕੋ ਵੋ ਆਏ ਉਹਨਾਂ ਨੇ ਇਸੇ ਤਰ੍ਹਾਂ ਫਿਰ ਮੈਨੇ ਉਹਨੇ ਕਿਹਾ ਯਾਰ ਮੇਰੇ ਪਾਸ ਪੈਸੇ ਨੇ ਉਹਨੂੰ ਕਹਿੰਦੇ ਵੀ ਕੁਛ ਤੋਂ ਦੇ ਆ ਮੈਂ ਫਿਰ ਮੈਨੇ ਉਹਨੇ 500 ਰੁਪਇਆ ਦਿਆ ਮੈਨੇ ਕਿਹਾ ਇਹ 500 ਰੁਪਇਆ ਲੈ ਲੇ ਇਸ ਕਾ ਆਪ ਡੀਜ਼ਲ ਡਲਵਾ ਲੇ ਤਾਂ ਉਹਨਾਂ ਨੇ ਕਹਿੰਦੇ ਨਹੀਂ ਇਹ ਕਮ ਪੜ ਦੇ ਔਰ ਦੇ ਮੁਝੇ ਪੁਲਿਸ ਵਾਲੇ ਨੇ ਹਾਂ ਪੁਲਿਸ ਵਾਲਿਆਂ ਨੇ ਉਹਨਾਂ ਨੇ ਕਿਹਾ ਇੱਕ ਸਰਫਰਾਜ਼ ਪੂਰੀ ਗਾੜੀ ਯਹਾਂ ਖੜੀ ਹੋਈ ਹੈ ਆਪਕੇ ਪਾਸ ਉਹ ਦੇਖ ਬਿਲਕੁਲ ਔਰ ਹੂਟਰ ਵੀ ਗਾੜੀ ਖੜੀ ਹੋਈ ਹੈ ਹੂਟਰ ਔਨ ਹੈ ਸਭ ਉਹ ਮੌਜੂਦ ਹੈ ਮੈਨੇ ਕਿਹਾ ਯਾਰ ਇਤਨੇ ਨਹੀਂ ਹੈ ਫਿਰ ਮੈਨੇ 200 ਰੁਪਇਆ ਉਹਨੇ ਦੀਏ 700 ਰੁਪਇਆ ਮੈਨੇ ਉਹਨੇ ਦੀਆ ਫਿਰ ਉਹ ਇੱਧਰ ਸੇ ਗਏ ਮੇਰੇ ਪਾਸ ਮਤਲਬ ਬਾਰਗੇਨਿੰਗ ਵੀ ਕਰ ਰਹੇ ਕਿ ਇਹ ਕੰਮ ਹੈ ਠੀਕ ਹੈ ਆਪ ਵੀ ਹਾਂਜੀ ਸਰ ਕੀ ਕੰਮ ਕਰਦੇ ਮੈਂ ਸਰ ਸਬਜ਼ੀ ਵੇਚਦਾ ਜੀ ਹਾਂਜੀ ਤੇ ਕੀ ਮਤਲਬ ਪੁਲਿਸ ਐਵੇਂ ਨਾਲ ਜ਼ੁਲਮ ਕਿਉਂ ਕਰ ਰਹੀ ਹੈ ਕੀ ਤੁਹਾਡੇ ਨਾਲ ਕੀ ਵਾਕਿਆ ਹੋਇਆ ਅਸੀਂ ਜਨਾਬ ਰੇੜੀ ਤੇ ਵੇਚਦੇ ਸਾਂ ਪਹਿਲੇ ਸਬਜ਼ੀ ਉਹ ਮੈਂ ਛੱਡ ਦਿੱਤੀ ਹੁਣ ਮੇਰੇ ਦੋਸਤ ਵੇਚਦੇ ਸੀ ਰੇੜੀ ਤੇ ਸਬਜ਼ੀ ਆਲੂ ਵਗੈਰਾ ਉਹਨਾਂ ਨੇ ਰੱਖੇ ਸੀ ਉਹਨਾਂ ਨੇ ਰੇੜੀ ਜਨਾਬ ਲੈ ਗਏ ਪੁਲਿਸ ਵਾਲੇ ਫੜ ਕੇ ਉਹਨਾਂ ਨੇ 15,000 ਰੁਪਇਆ ਮੰਗਿਆ ਜੀ
ਇਹਨਾਂ ਨੇ ਮੌਜੂਦਾ ਸੂਰਤ ਹਾਲ ਨੂੰ ਵੇਖਦੇ ਹੋਇਆ 2000 ਰੁਪਇਆ ਦਿੱਤਾ ਤੇ ਉਸਦੇ ਬਾਵਜੂਦ ਨਜਾਇਜ਼ ਹੀ ਪਰਚਾ ਦੇ ਦਿੱਤਾ, ਕੋਈ ਸਮਝ ਹੀ ਨਹੀਂ ਲੱਗੀ। 2000 ਦਿੱਤਾ ਤੇ ਪਰਚਾ ਵੀ ਦਿੱਤਾ? ਹਾਂਜੀ। 2000 ਲੈ ਕੇ ਵੀ ਪਰਚਾ? ਹਾਂਜੀ, ਸਰਫਰਾਜ਼ ਐਸਏ ਨੇ 2000 ਰੁਪਇਆ ਲਿਆ ਜੀ, ਮੈਂ ਇਸ ਚੀਜ਼ ਦਾ ਚਸ਼ਮਦੀਦ ਗਵਾਹਾਂ। ਸਰਫਰਾਜ਼ ਐਸਏ ਉਹੀ ਇੱਥੋਂ ਲੈ ਕੇ ਗਿਆ? ਉਹੀ ਉਧਰੋਂ ਲੈ ਕੇ ਗਿਆ। ਚੌਕੀ ਇੰਚਾਰਜ ਨੂੰ ਦੱਸਿਆ ਤੁਸੀਂ? ਚੌਕੀ ਇੰਚਾਰਜ ਦੇ ਵੀ ਇਲਮ ਦੇ ਵਿੱਚ ਆਇਆ ਸੀ ਜੀ, ਉਸ ਟਾਈਮ ਉਹ ਮੌਜੂਦ ਨਹੀਂ ਸੀ ਉੱਥੇ ਆਇਆ ਤੇ ਉਹ ਕਹਿੰਦੇ ਸੀ ਜੀ ਚੌਕੀ ਇੰਚਾਰਜ ਨੇ ਪਰਚਾ ਦੇਣਾ। ਲੇਕਿਨ ਚੌਕੀ ਇੰਚਾਰਜ ਦੇ ਇਲਮ 'ਚ ਇਹ ਵੀ ਹੈ ਕਿ ਇੱਥੋਂ ਮਤਲਬ ਲੈ ਕੇ ਜਾਂਦੇ ਨੇ ਪੈਸੇ? ਹਾਂਜੀ। ਜੁਮਾ ਬਾਜ਼ਾਰ ਵੀ ਕੋਈ ਲੱਗਦਾ? ਹਾਂਜੀ, ਉਹਦੀ ਵੀ ਕੋਈ ਸਟੋਰੀ? ਜ਼ਾਹਰੀ ਬਾਤ ਹੈ ਸਰ, ਉਹ ਲੈ ਕੇ ਜਾਂਦੇ ਨੇ। ਪਹਿਲੇ ਕਹਿੰਦੇ ਜੀ ਇਹ ਜੁਮਾ ਬਾਜ਼ਾਰ ਬੰਦ ਹੋਏਗਾ, ਬੰਦ ਹੋਏਗਾ। ਉਹਨਾਂ ਨੇ 3000 ਰੁਪਏ ਹਫ਼ਤਾ ਲਾ ਦਿੱਤਾ ਤੇ ਉਹ ਆ ਰਹੇ ਨੇ ਧੜਾ ਧੜ 3000 ਹਫ਼ਤਾ ਲੈ ਕੇ। ਜਿਹੜਾ ਜੁਮਾ ਬਾਜ਼ਾਰ ਲੱਗਦਾ ਹੈ ਉੱਥੋਂ ਫੀ ਦੁਕਾਨਦਾਰ 3000? ਨਹੀਂ ਜੀ, ਟੋਟਲ ਜੁਮਾ ਬਾਜ਼ਾਰ ਦਾ 3000 ਹਫ਼ਤਾ। ਬਾਅਦ ਦੁਕਾਨਾਂ ਕਿੰਨੀਆਂ ਬਣ ਜਾਂਦਾ? ਤਕਰੀਬਨ ਆਇਆ 150-200। 150-200 ਦੁਕਾਨਾਂ ਨੇ ਔਰ ਉਹਦੇ ਵਿੱਚ 12000 ਰੁਪਏ ਉਹ ਮਹੀਨਾ ਲੈ ਰਹੇ ਨੇ। ਹਾਂਜੀ, 3000 ਰੁਪਏ ਇੱਕ ਜੁਮੇ ਦਾ ਜਿਹੜਾ ਵਸੂਲ ਸਰਫਰਾਜ਼ ਐਸਆਈ ਕਰ ਰਿਹਾ ਜੀ। ਸਰਫਰਾਜ਼ ਹੀ ਵਸੂਲੀਆਂ ਕਰ? ਹਾਂਜੀ। ਅੱਛਾ, ਇਸ ਤੋਂ ਇਲਾਵਾ ਗਸ਼ਤ ਗੁਸ਼ਤ ਹੈ ਟਾਈਮ ਤੇ ਇਹਨਾਂ ਦਾ? ਕੋਈ ਤੁਸੀਂ ਦੇਖਦੇ ਹੋ ਕਿ ਕੋਈ ਕ੍ਰਾਈਮ ਤੇ ਕਾਬੂ ਕਰਨ ਵਾਸਤੇ, ਕਾਬੂ ਪਾਉਣ ਵਾਸਤੇ ਆਉਂਦੇ ਹੋਣ ਤੁਹਾਡੇ ਕੋਲੇ? ਨਹੀਂ ਸਰ, ਉਹ ਸਿਰਫ ਆਉਂਦੇ ਨੇ ਉਸ ਟਾਈਮ ਜਦੋਂ ਮੋਟਰਸਾਈਕਲ ਨੂੰ ਡੱਕਣਾ ਡੁੱਕਣਾ ਹੁੰਦਾ, ਖਰਚੇ ਪਾਣੀ ਤੋਂ ਟੁੱਟੇ ਹੁੰਦੇ ਚੌਕ 'ਚ ਨਾ? ਹਾਂਜੀ ਸਰ, ਤੇ ਮੋਟਰਸਾਈਕਲ ਵਾਲਿਆਂ ਨੂੰ ਨਜਾਇਜ਼ ਹੀ ਫੜੀ ਜਾਂਦੇ ਨੇ, ਉਹ ਕੋਈ ਘਰੋਂ ਪੱਠੇ ਲੈਣ ਚਲੇ ਜਾਂਦਾ, ਉਹਨੂੰ ਆਉਂਦੇ ਲਿਆ ਕਾਗਜ਼। ਕੋਈ ਡਾਊਟ ਵੀ ਹੈ ਇੱਥੇ ਕਿ ਜਿਹੜਾ ਉਹਨਾਂ ਦੀ ਅੰਡਰਸਟੈਂਡਿੰਗ ਤੁਹਾਡੀ ਕਰਾਉਂਦਾ ਹੋਵੇ? ਉਹ ਵੇਖੋ ਸਾਰੇ, ਇਹਨਾਂ ਦੇ ਬਾਰੇ ਸਾਨੂੰ ਨਹੀਂ ਨੌਲੇਜ ਆਇਆ ਤੇ ਨਾਮ ਨਾ ਦੱਸੋ, ਲੇਕਿਨ ਤੁਸੀਂ ਵੈਸੇ ਦੱਸ ਦਿਓ ਹੈ ਕੋਈ ਬੰਦਾ? ਜ਼ਾਹਰੀ ਬਾਤ ਹੈ ਜੀ, ਇਸ ਚੀਜ਼ ਦਾ ਸਾਨੂੰ ਨਹੀਂ ਇਹਦਾ ਖਾਸ ਇਲਮ ਹੈਗਾ। ਨਾਜ਼ਰੀਨ, ਇਹ ਆਪ ਦੇਖ ਰਹੇ ਹੈ ਕਿ ਇਹ ਜੀਆ ਬੱਗਾ ਕੇ ਲੋਕ ਹੈ ਔਰ ਇਨ ਲੋਗੋ ਨੇ ਯਹਾਂ ਪਰ ਜੋ ਇਹਤਜਾਜ ਵਗੈਰਾ ਕੀਆ ਹੈ ਯਾ ਜੋ ਲੋਕ ਬਾਤ ਕਰ ਰਹੇ ਹੈ, ਆਪ ਵੀ ਕੋਈ ਬਾਤ ਕਰਨਾ ਚਾਹਤੇ ਹੈ? ਜੀ ਹਾਂ। ਕਿਆ ਹੁਆ ਥਾ? ਮੇਰੇ ਸਾਥ ਕੁਛ ਨਹੀਂ ਹੋਇਆ, ਲੇਕਿਨ ਮੈਂ ਇੱਕ ਕਾਸ਼ਤਕਾਰ ਆਦਮੀ ਹੂੰ, ਜੀਆ ਬੱਗਾ ਰਹਿਸ਼ੀ ਮੁਸ਼ਕਿਲ ਲੋਗੋ ਨੇ। ਮੈਂ ਬਾਤ ਅਸਲ ਮੈਂ ਇਹ ਕਰਨਾ ਚਾਹਤਾ ਹੂੰ ਕਿ ਇਮਰਾਨ ਖਾਨ ਕੋ ਵੋਟ ਦੀਆ ਥਾ ਜੋ ਇਸ ਲਈ ਨਹੀਂ ਦੀਆ ਥਾ ਕਿ ਹਰ ਬੰਦੇ ਕੇ ਸਾਥ ਯਹਾਂ ਅਸਟੈਬਲਿਸ਼ਮੈਂਟ ਜ਼ਿਆਦਤੀ ਕਰੇ ਲੋਗੋ ਨੇ ਜੀ, ਪੁਲਿਸ ਕਰੇ ਜਾਂ ਜੋ ਵੀ ਕੋਈ ਵੀ ਮਹਿਕਮਾ ਜੀ। ਤੋ ਅਸਲ ਮੈਂ ਬਾਤ ਇਹ ਹੈ ਕਿ ਲੋਗੋ ਨੇ ਵੋਟ ਦੀਆ ਥਾ ਕਿ ਇੱਕ ਮਾਂਗੂ ਤਾਂਗੇ ਵਾਲਾ ਥਾ, ਉਸਨੇ ਵੋ ਥੀਮ ਥਾ ਕਿ ਨਿਊ ਕਾਂਸਟੀਟਿਊਸ਼ਨ, ਕਿ ਨਯਾ ਕਾਨੂੰਨ ਬਣੇਗਾ। ਤੋ ਨਯਾ ਕਾਨੂੰਨ ਬਣਨੇ ਕੀ ਬਜਾਏ ਯਹਾਂ ਪਰ ਹਰ ਆਦਮੀ ਕੇ ਸਾਥ ਜ਼ਿਆਦਤੀ ਹੋ ਰਹੀ ਹੈ, ਲਿਹਾਜ਼ਾ ਇਹ ਅਸਟੈਬਲਿਸ਼ਮੈਂਟ ਕੋ ਠੀਕ ਨਹੀਂ ਕਰ ਰਹੇ, ਬਿਹਤਰ ਤਰੀਕੇ ਸੇ ਚਲਾ ਹੀ ਨਹੀਂ ਰਹੇ ਪੁਲਿਸ ਵਾਲੇ ਰਿਫੋਰਮਸ ਕੀ ਬਾਤ ਮਹਿਕਮਾ ਹੈ ਜੀ ਜੀ ਔਰ ਦੀਗਰ ਮਹਿਕਮੇ ਇਹ ਹਮ ਇਨਸੇ ਜੋ ਵੀ ਇੰਤਜ਼ਾਮੀਆ ਇਨਕੇ ਸਾਥ ਯੇ ਤਫਸੀਲੀ ਗੁਜ਼ਾਰਿਸ਼ ਕਰਤੇ ਹੈ ਕਿ ਇਸਕੋ ਬਿਹਤਰੀਨ ਤਰੀਕੇ ਸੇ ਚਲਾਏ ਔਰ ਆਪਣੇ ਕੰਟਰੋਲ ਮੇਂ ਰੱਖੇ। ਠੀਕ ਹੈ, ਇਹ ਇੱਕ ਬੜਾ ਮੈਸੇਜ ਦਿਆ ਹੈ, ਖਸੂਸਨ ਵੋ ਤਾਂਗੇ ਵਾਲੇ ਕੀ ਬਾਤ ਕੀ। ਆਈ ਥਿੰਕ ਫਸਟ ਈਅਰ ਜਾਂ ਸੈਕੰਡ ਈਅਰ ਮੇਂ ਇਹ ਇੱਕ ਸਟੋਰੀ ਥੀ ਜਿਸਮੇ ਜੋ ਤਾਂਗੇ ਵਾਲਾ ਥਾ ਵੋ ਇਹ ਬਤਾ ਰਹਾ ਥਾ ਕਿ ਚਿਹਰੇ ਬਦਲੇਂਗੇ ਨਿਜ਼ਾਮ ਨਹੀਂ ਬਦਲੇਗਾ। ਉਸਕਾ ਮਤਲਬ ਯਹੀ ਥਾ ਕਿ ਜਿਤਨਾ ਮਰਜ਼ੀ ਆਪ ਤਬਦੀਲੀ ਕੇ ਲੀਏ ਵੋਟ ਦੇ ਲੇਂ ਯਾ ਆਪ ਨਏ ਨਿਜ਼ਾਮ ਕੀ ਬਾਤ ਕਰ ਲੇਂ ਤੋ ਯਹਾਂ ਪੇ ਸਿਰਫ ਚਿਹਰੇ ਬਦਲਤੇ ਹੈ, ਨਿਜ਼ਾਮ ਨਹੀਂ ਬਦਲਤਾ। ਔਰ ਇਹ ਜੋ ਮੁਤਾਸਰੀਨ ਹੈ, ਇਨਕੀ ਗੁਫਤਗੂ ਆਪਨੇ ਸੁਣੀ ਕਿ ਪਹਿਲੇ 1500 ਫਿਰ 1000 ਫਿਰ 3000 ਔਰ ਅਬ ਇਹ ਬਾਕਾਇਦਾ ਕਹਿ ਦਿਆ ਗਿਆ ਹੈ ਸਰਫਰਾਜ਼ ਏਐਸਆਈ ਕੋ ਇਨ ਇਨ ਲੋਗੋ ਨੇ ਨਾਮਜ਼ਦ ਕੀਆ ਹੈ ਔਰ ਇਸਕੇ ਸਾਥ ਸਾਥ ਜੋ ਅਬੂ ਜ਼ਰ ਅਮਜਦ ਹੈ ਜੋ ਚੌਕੀ ਇੰਚਾਰਜ ਹੈ ਜੀਆ ਬੱਗਾ ਕਾ, ਉਸਕੋ ਵੀ ਨੋਮੀਨੇਟ ਕੀਆ ਹੈ, ਉਸਕੀ ਵੀ ਬਾਤ ਕੀਆ ਹੈ ਕਿ ਉਸਕੇ ਇਲਮ ਮੇਂ ਹੈ ਔਰ ਇਨਕੋ ਨਾਜਾਇਜ਼ ਤੰਗ ਕੀਆ ਜਾਤਾ ਹੈ ਅਗਰ ਯੇ ਭੱਤਾ ਨਹੀਂ ਦੇਤੇ, ਅਗਰ ਯੇ ਪੈਸੇ ਨਹੀਂ ਦੇਤੇ। ਪੁਲਿਸ ਕਾ ਯੇ ਕਾਮ ਨਹੀਂ ਹੈ, ਪੁਲਿਸ ਕਾ ਕਾਮ ਹੈ ਕਿ ਇਨਕੋ ਅਹਿਸਾਸ ਦਿਲਾਨਾ ਤਹਫੁਜ਼ ਕਾ, ਯਹਾਂ ਪਰ ਚੋਰੀ ਡਕੈਤੀ ਰੋਕਣਾ, ਯਹਾਂ ਪਰ ਵਾਰਦਾਤੋਂ ਕੋ ਕੰਟਰੋਲ ਕਰਨਾ। ਔਰ ਯਕੀਨਨ ਜੋ ਪੁਲਿਸ ਕੇ ਹਾਈ ਆਫੀਸ਼ਲਸ ਹੈ ਉਨਕੇ ਨੌਲੇਜ ਮੇਂ ਯੇ ਬਾਤ ਨਹੀਂ ਹੋਗੀ, ਕਿਉਂਕਿ ਇਨ ਲੋਗੋ ਨੇ ਉਧਰ ਕਾ ਰੁਖ ਨਹੀਂ ਕੀਆ, ਇਨ ਲੋਗੋ ਨੇ ਉਨਕੀ ਸ਼ਿਕਾਇਤ ਨਹੀਂ ਕੀ। ਕਿਉਂ? ਕਿਉਂਕਿ ਯੇ ਬਾਜ਼ਾਰ ਆਪਣੀ ਦੁਕਾਨਦਾਰੀ ਚਲਾਤੇ ਹੋਏ ਵੀ ਡਰਤਾ ਹੈ ਔਰ ਬਹੁਤ ਸੇ ਲੋਗੋ ਨੇ ਯਹਾਂ ਪੇ ਜਬ ਵੋ ਆਤੇ ਹੈ ਤੋ ਦੁਕਾਨ ਕੇ ਸ਼ਟਰ ਬੰਦ ਕਰ ਦੇਤੇ, ਪੁਲਿਸ ਕੇ ਖੌਫ ਸੇ ਸ਼ਟਰ ਬੰਦ ਕਰ ਦੇਤੇ ਹੈ, ਇਸ ਲਈ ਕਿ ਜੋ ਆਜ ਕਮਾਇਆ ਹੈ, ਜੋ ਬੱਚੋਂ ਕੇ ਮੂੰਹ ਮੇਂ ਨਵਾਲਾ ਜਾਣਾ ਹੈ, ਵੋ ਕਮ ਅਜ਼ ਕਮ ਹਮਾਰੀ ਜੇਬ ਸੇ ਪੁਲਿਸ ਕੇ ਲੀਏ ਨਾ ਨਿਕਲੇ, ਇਸ ਲਈ ਚੰਦ ਘੰਟੋ ਕੇ ਲੀਏ ਦੁਕਾਨੇ ਬੰਦ ਕਰ ਦੇਤੇ ਔਰ ਜਬ ਪੁਲਿਸ ਯਹਾਂ ਸੇ ਚਲੀ ਜਾਤੀ ਹੈ ਤੋ ਉਸਕੇ ਬਾਅਦ ਜੋ ਹੈ ਵੋ ਦੁਕਾਨੇ ਖੋਲ ਲੀ ਜਾਤੀ ਹੈ। ਯੇ ਜ਼ੁਲਮ ਹੈ। ਅਬ ਦੁਕਾਨ ਪਰ ਚਲੇਂਗੇ ਮੁਖਤਲਿਫ ਦੁਕਾਨੋਂ ਪਰ ਔਰ ਉਨਸੇ ਜਾਣੇਂਗੇ ਕਿ ਉਨਸੇ ਕੈਸੇ ਭੱਤਾ ਵਸੂਲ ਕੀਆ ਜਾਤਾ ਹੈ। ਦੁਕਾਨੋਂ ਵਾਲੋ ਸੇ ਵੀ ਭੱਤਾ ਲੇਤੇ ਜੀ? ਲੇਤੇ? ਹਾਂਜੀ ਹਾਂਜੀ। ਜੁਮਾ ਬਾਜ਼ਾਰ ਵੀ ਜੀ? ਹਾਂਜੀ, ਯਹਾਂ ਪੇ ਲੱਗਦਾ ਹੈ, ਇਨਸੇ ਵੀ ਲੇਤੇ ਹੈ। ਪੁਲਿਸ ਸਿਰਫ ਪੈਸੇ ਇਕੱਠੇ ਕਰ ਰਹੀ ਹੈ ਜੀ? ਕੌਣ ਹੈ, ਨਾਮ ਕਿਆ ਜਾਣਦੇ ਹੋ? ਨਹੀਂ ਸਰ, ਨਾਮ ਨਹੀਂ ਜਾਣਦੇ। ਨਾਮ ਨਹੀਂ ਜਾਣਦੇ? ਆਪ ਵੀ ਜੀ ਕਿਆ ਪੁਲਿਸ ਕਿਉਂ ਐਸਾ ਕਰ? ਸਰ ਇੱਧਰ ਇਹ ਤੇਲ ਕੀ ਦੁਕਾਨ ਤੀ, ਇੱਧਰ ਵੀ ਔਰ ਵੀ ਪੈਸੇ ਮੰਗਦੇ ਹੈ ਔਰ ਲੋਕ ਪਰੇਸ਼ਾਨ ਹੋ ਰਹੇ ਹੈ। ਪੈਟਰੋਲ ਪੰਪ ਵਾਲੇ ਵੈਸੇ ਤੇਲ ਕਮ ਡਾਲਤੇ ਹੈ, ਕੋਈ ਪੁੱਛਣ ਵਾਲਾ ਹੀ ਨਹੀਂ ਹੈ। ਹਾਲਾਂਕਿ ਪੈਟਰੋਲਿੰਗ ਵਾਲਾ ਕੋਈ ਚੌਕੀ ਹੈ ਉੱਧਰ, ਫਿਰ ਵੀ ਤੇਲ ਵੋ ਕਮ ਡਾਲ ਰਹੇ ਹੈ ਹਰ ਬੰਦੇ ਕੋ। ਯਾਨੀ ਜਹਾਂ ਪੇ ਉਨਕੋ
छापा मारना चाहिए, लोगों को पकड़ना चाहिए, उनको नहीं पकड़ रहे आपको? इधर छोटी छोटी दुकानों को पकड़ रहे हैं, ये क्यों इधर तेल बेच रहे हैं और लोग क्यों इधर से फायदा ले रहे हैं, परेशान कर रहे हैं। इधर से 2.5-3 किलोमीटर मोटरसाइकिल रेड के लेके जाए, कभी भी नहीं जा सकता आदमी। खालसा साहब सही कौन है? खालसा साहब यानी सरफराज हो गया और एक इंचार्ज हो गया अबू सर और खालिद। खालिद साहब, खालिद कौन है? चौकी इंचार्ज अभी तो ASI खालिद ASI। हाँ जी, वो भी पता लेना। हाँ, आप खुद हूँ ना लोग, वो भी साथ होता है, बिल्कुल वर्दी में होता है। हाँ जी, क्या कहता लोगों ने? डाके परेशान कर दे क्यों परे, क्या मतलब भत्ता कितना लेके जाता? मतलब उसे खड़ोता रहता, जो कोई देता ठीक है, जो नहीं देता उन्होंने परेशान करता, मगर बीबिया सवारियां बैठिया होंगे परेशान करता लोगों को, साइकिल बंद कर। हाँ, हाँ, ये वो यानी परेशान इस वास्ते करता है कि खर्चा नहीं देता, खर्चा नहीं। हाँ जी, नहीं सर, वो चेकिंग किस चीज की करते हैं? वो तो पैसों की चेकिंग करते हैं, वो पूछते हैं तेरे पास कागज है? बच्चा अगर कोई गाँव का है, इस गाँव में जा रहे है, उस गाँव में जा रहा है, उसे कहते हैं तुम्हारे पास कागज है? वो कहता है मैं तो अपने घर से निकल के आऊँ, इधर ही आया हूँ। तो उसे कहते हैं ला पैसे दे, नहीं देता तो उसे चौकी ले जाते हैं, चौकी ले जाके या वो पैसे देता है या उसकी बाइक बंद कर दी या उसे देता है। इसकी सपोर्ट में आप गए तो उससे 15,000 का तकाजा, 15,000 का तकाजा किया। आप लोगों ने कहा कि 8 तक हम दे देते हैं, आप रफा दफा कर दें, लेकिन पर्चा नहीं माना। पर्चा दे दिया, पर्चा किसकी चीज का दिया? उसे दिया था 185 पता नहीं 186/28 इस तरह का दिया था।